सत श्री अकाल, तुसी देख रहे हो पंजाब मेल यूएसए टीवी और मेरा नाम जतिंदर सिंह खैरा। किसानी संघर्ष के विच तीन जिहड़े नवे सवाल उठे ने। पहला सवाल यह है कि इंग्लैंड के प्रधानमंत्री बोरिस जॉनसन का दौरा रद्द हो गया। दूसरा सवाल यह है कि माणयोग सुप्रीम कोर्ट ने बुधवार को यह कहा कि किसानों और सरकार के विचकार जिहड़े गलबात का सिलसिला आया उहदे विच कोई सुधार नहीं। ते तीसरा सवाल नहीं है, एक तरीके दे नाल नवा मोड़ है, वो है ट्रैक्टर मार्च। इन्हां सारिआं विषयां दे उत्ते ये सारे विषय एक दूसरे दे नाल संबंधित ने, भावें अलग अलग ने पर इन्हां दीआं तारां जुड़ियां ने। इस विषय दे उत्ते गलबात करन लई मेरे नाल पोलिटिकल एक्सपर्ट सीनियर पत्रकार गुरमीत पलाही जी ने। तुहाडा स्वागत है सर। मेहरबानी जी, शुक्रिया खैरा जी। पलाही जी, इंग्लैंड के प्रधानमंत्री बोरिस जॉनसन का दौरा जिहड़ा है 26 जनवरी नूं होण वाली जिहड़ी परेड दे विच उन्हां ने शामिल होना सीगा, वो रद्द हो गया। पोलिटिकल एक्सपर्ट जिहड़े ने सियासी माहिर कह रहे ने कि इहदियां तारां जिहड़ियां ने किसानी संघर्ष दे नाल जुड़ियां ने। तुहानूं लग रिहा है कि कुछ इदां दा है? देखो खैरा जी, असीं बड़े इस गल लई स्पष्ट हाँ कि यूके दे प्रधानमंत्री दा दौरा जो रद्द होया है 26 जनवरी दा जी, उस दे मामले दे विच किधरे किधरे इवें भी लगदा कि किसान संघर्ष नाल जुड़े होईयां जथेबंदियां जिहड़ियां ने एक वक्री किस्म दा भरम भी पाल रहीआं ने, क्योंकि उस दा दौरा मुख तौर ते जिवें कि उसने कहा है प्रधानमंत्री ने कि उत्थों दे हालात जिहड़े ने ठीक नहीं हन। यूके दे विच करोना दा एक वक्री किस्म दा प्रकोप जिहड़ा है पूरे देश दे विच फैलिया होया, ते इस हालत दे विच प्रधानमंत्री दा अपना देश छड्डना सचमुच एक वक्री किस्म दी गल गिणी जाएगी जेकर उह इस ढंग दे नाल अपने घरों तुर के आउंदा है जी। पर आपां इस गल करके बड़े खुश महसूस कर रहे हैं कि ये किसानां दी बड़ी वड्डी जित है साडे संघर्ष दे विच, इस कारण बड़ी वड्डी ताकत मिलेगी सानूं। बिना शक इस गल दे नाल लड़ी जोड़ के थोड़ा जिहा देखिए जी, तां इह गल इवें गिणी जा सकदी है कि अंतरराष्ट्री पद्धर दे उत्ते मोदी सरकार दा बहुत बुरा हाल होया है किसान मसलियां नूं लैके जी। पलाही जी ने अपनी वक्री किस्म दी जिद पाल रखी है और इस जिद दे कारण लगातार जिहड़े साडे कोल हुण तक मीटिंग होईयां ने उहदे विच वी उहने ਜਾਂ ਉਸ ਦੀ ਸਰਕਾਰ ਨੇ ਇੱਕ ਵੱਖਰੀ ਕਿਸਮ ਦਾ ਵਤੀਰਾ ਧਾਰਨ ਕੀਤਾ ਹੋਇਆ ਜੀ। ਪਲਾਹੀ ਜੀ, ਗੱਲ ਇਹ ਵੀ ਕਹੀ ਜਾ ਰਹੀ ਹੈ ਨਾ ਕਿ ਲਗਾਤਾਰ ਜਿਵੇਂ ਅਸੀਂ ਦੇਖਿਆ ਕੈਨੇਡਾ ਦੇ ਪ੍ਰਧਾਨ ਮੰਤਰੀ ਜਿਹੜੇ ਨੇ ਜਸਟਿਨ ਟਰੂਡੋ, ਉਹਨਾਂ ਨੇ ਵੀ ਬਿਆਨ ਦਿੱਤਾ, ਫਿਰ ਯੂਐਨ ਦੇ ਜਿਹੜੇ ਜਨਰਲ ਅਸੈਂਬਲੀ ਦੇ ਚੀਫ ਨੇ ਅਦਾਰੀਓ ਗੁਤਰਸ, ਉਹਨਾਂ ਦਾ ਬਿਆਨ ਵੀ ਆਉਂਦਾ ਆ। ਤੁਹਾਨੂੰ ਲੱਗਦਾ ਹੈ ਕਿ ਕਿਉਂਕਿ ਯੂਕੇ ਦੇ ਵਿੱਚ ਜਿਹੜੇ ਬੜੇ ਸਾਰੇ ਐਮਪੀਜ਼ ਨੇ ਉਹਨਾਂ ਨੇ ਪ੍ਰੈਸ਼ਰ ਬਣਾਇਆ, ਕਿਉਂਕਿ ਜਦੋਂ ਕਨਫਰਮੇਸ਼ਨ ਆਈ ਸੀ ਬੋਰਿਸ ਜੌਨਸਨ ਹੁਣਾਂ ਦੀ, ਤਾਂ ਉਦੋਂ ਪਤਾ ਸੀ ਕਿ ਉੱਥੇ ਨਵਾਂ ਸਟ੍ਰੇਨ ਜਿਹੜਾ ਹੈ ਉਹ ਸ਼ੁਰੂ ਹੋ ਗਿਆ ਹੈ, ਔਰ ਇੱਦਾਂ ਜਿਹੜਾ ਹੈ ਕੱਲ੍ਹ ਕਿਉਂਕਿ ਉਹਨਾਂ ਨੇ ਦੌਰਾ ਜਿਹੜਾ ਹੈ ਉਹ ਰੱਦ ਕੀਤਾ ਹੈ, ਤਾਂ ਬਹੁਤ ਸਾਰੇ ਐਕਸਪਰਟ ਕਹਿ ਰਹੇ ਨੇ ਕਿ ਇਹ ਇਸ ਕਰਕੇ ਹੈ ਕਿਉਂਕਿ ਉਹ ਕੋਈ ਵੀ ਜਿਹੜੀ ਗੱਲ ਹੈ ਉਹਨਾਂ ਦੇ ਉੱਪਰ ਦਾ ਪ੍ਰੈਸ਼ਰ ਹੈ, ਇਸ ਕਰਕੇ ਉਹਨਾਂ ਨੇ ਦੌਰਾ ਰੱਦ ਕਰ ਦਿੱਤਾ। ਬਿਨਾਂ ਸ਼ੱਕ ਅਸੀਂ ਪੰਜਾਬ ਦੇ ਹਿੱਤਾਂ ਲਈ ਲੜਨ ਵਾਲੇ ਸਾਰੇ ਲੋਕ ਇਹ ਗੱਲ ਮਹਿਸੂਸ ਕਰਦੇ ਹਾਂ ਕਿ ਅਸੀਂ ਇਸ ਮੂਵਮੈਂਟ ਨੂੰ ਅੰਤਰਰਾਸ਼ਟਰੀ ਮੂਵਮੈਂਟ ਵਜੋਂ ਐਨ ਬਿਲਕੁਲ ਵਧੀਆ ਢੰਗ ਦੇ ਨਾਲ ਕਾਇਮ ਕਰ ਲਿਆ। ਇਸ ਮੂਵਮੈਂਟ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਟਰੂਡੋ ਨੇ ਵੀ ਗੱਲ ਕੀਤੀ ਹੈ, ਯੂਐਨਓ ਨੇ ਵੀ ਗੱਲ ਕੀਤੀ ਹੈ, ਐਮਪੀ ਜਿਹੜੇ ਨੇ 32-40 ਐਮਪੀ ਇੰਗਲੈਂਡ ਦੇ ਨੇ ਉਹਨਾਂ ਨੇ ਵੀ ਇਹ ਗੱਲ ਕਿਸਾਨ ਜਥੇਬੰਦੀਆਂ ਦੇ ਜਾਂ ਕਿਸਾਨ ਮੂਵਮੈਂਟ ਦੇ ਹੱਕ ਵਿੱਚ ਕੀਤੀ ਹੈ। ਪਰ ਇਸ ਗੱਲ ਨੂੰ ਸਿਰਫ ਇਸ ਗੱਲ ਦੇ ਨਾਲ ਜੋੜ ਲੈਣਾ ਕਿ ਬੋਰਿਸ ਦਾ ਦੌਰਾ ਜਿਹੜਾ ਹੈ ਸਿਰਫ ਇਸ ਕਰਕੇ ਰੱਦ ਹੋਇਆ, ਇਸ ਨੂੰ ਮੈਂ ਕਿਸੇ ਢੰਗ ਦੇ ਨਾਲ ਵੀ ਸਹੀ ਨਹੀਂ ਸਮਝ ਸਕਦਾ। ਬੇਸ਼ੱਕ ਇਸ ਦੌਰੇ ਦੇ ਨਾਲ ਕੁਝ ਪ੍ਰਭਾਵ ਇਸ ਕਿਸਮ ਦਾ ਜ਼ਰੂਰ ਪਿਆ ਹੈ ਕਿ ਇਹ ਇੱਕ ਪ੍ਰੈਸ਼ਰ ਦੇ ਅਧੀਨ, ਖਾਸ ਤੌਰ ਤੇ ਉਹਨਾਂ ਲੋਕਾਂ ਦੇ ਪ੍ਰੈਸ਼ਰ ਅਧੀਨ ਜਿਹੜੇ ਕਿ ਉਹਨਾਂ ਦੇ ਐਮਪੀ ਨੇ, ਉਹਨਾਂ ਕਾਰਨ ਹੋਇਆ ਹੈ, ਜਾਂ ਇਵੇਂ ਕਹਿ ਲਈਏ ਕਿ ਇਸ ਕਰਕੇ ਵੀ ਹੋਇਆ ਹੈ ਕਿ ਸਾਡੀਆਂ ਜਥੇਬੰਦੀਆਂ ਲਗਾਤਾਰ ਅੰਤਰਰਾਸ਼ਟਰੀ ਪੱਧਰ ਤੇ ਆਪਣਾ ਵੱਖੋ ਵੱਖਰਾ ਕਿਸਮ ਦਾ ਦਬਾਅ ਬਣਾਉਣ ਦੇ ਵਿੱਚ ਕਾਮਯਾਬ ਹੋ ਰਹੀਆਂ ਨੇ। ਅੱਛਾ, ਦੂਸਰੀ ਗੱਲ ਇਹ ਹੈ ਕਿ ਬੁੱਧਵਾਰ ਨੂੰ ਸੁਪਰੀਮ ਕੋਰਟ ਮਾਣਯੋਗ ਸਾਡੀ ਸਰਵਉੱਚ ਅਦਾਲਤ ਦਾ ਬਿਆਨ ਆਉਂਦਾ, ਇੱਕ ਸਟੇਟਮੈਂਟ ਆਉਂਦੀ ਆ, ਉਹ ਕਹਿੰਦੇ ਆ ਕਿ ਹੁਣ ਤੱਕ ਦੀਆਂ ਜਿਹੜੀਆਂ ਮੀਟਿੰਗਾਂ ਹੋਈਆਂ ਕਿਸਾਨਾਂ ਵਿਚਕਾਰ ਤੇ ਸੈਂਟਰ ਵਿਚਕਾਰ, ਉਹਨਾਂ ਦੇ ਵਿੱਚੋਂ ਕੋਈ ਸੁਧਾਰ ਨਿਕਲ ਕੇ ਨਹੀਂ ਆਉਂਦਾ। ਇਸ ਬਿਆਨ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਖੈਰਾ ਜੀ, ਇੱਕ ਗੱਲ ਮੈਂ ਸਪਸ਼ਟ ਕਰ ਦਿਆਂ ਕਿ ਹੋਣ ਵਾਲੇ ਜਿਹੜੇ ਚੀਫ ਜਸਟਿਸ ਨੇ ਜੀ, ਉਹ ਅਸਲ ਵਿੱਚ ਉਹਨਾਂ ਦੇ ਪਿਤਾ ਜੀ ਆਰਐਸਐਸ ਦੇ ਬਹੁਤ ਵੱਡੇ ਵਕੀਲ ਰਹੇ ਨੇ ਜੀ। ਘਰ ਦੇ ਵਿੱਚ ਆਰਐਸਐਸ ਦੀਆਂ ਗੱਲਾਂ ਜ਼ਰੂਰ ਹੁੰਦੀਆਂ ਰਹੀਆਂ ਹੋਣਗੀਆਂ,
ਤੇ ਇਸ ਮੂਵਮੈਂਟ ਦੇ ਵਿੱਚ ਆਰਐਸਐਸ ਦਾ ਪ੍ਰਭਾਵ ਜਿਹੜਾ ਹੈ ਉਹ ਸਾਨੂੰ ਲਗਾਤਾਰ ਵੇਖਣ ਨੂੰ ਮਿਲ ਰਿਹਾ ਕਿਉਂਕਿ ਮੋਦੀ ਦੇ ਪਿੱਛੇ ਅਸਲ ਮਹਿਨਿਆਂ ਦੇ ਵਿੱਚ ਆਰਐਸਐਸ ਖੜੀ ਹੈ ਇਹੀ ਉਸਦੀ ਸਹੀ ਮਹਿਨਿਆਂ ਦੇ ਵਿੱਚ ਤਾਕਤ ਹੈ ਤੋ ਸੁਪਰੀਮ ਕੋਰਟ ਦੇ ਪਿਛਲੇ ਫੈਸਲੇ ਵੀ ਅਸੀਂ ਕੁਝ ਦੇਖ ਲਈਏ ਤੋ ਇਸ ਕਿਸਮ ਦੇ ਲੱਗਦੇ ਨੇ ਜਿਹੜੇ ਕਿ ਇੱਕ ਪਾਸੜ ਸਾਨੂੰ ਦਿਖਾਈ ਦਿੰਦੇ ਨੇ ਜਿਵੇਂ ਅਯੋਧਿਆ ਮੰਦਿਰ ਦੇ ਮਾਮਲੇ ਵਿੱਚ ਲਿਆ ਗਿਆ ਫੈਸਲਾ ਵੀ ਇਸ ਗੱਲ ਦੀ ਹੀ ਤਰਜਮਾਨੀ ਕਰਦਾ ਕਿ ਇੱਕ ਵੱਖਰੀ ਕਿਸਮ ਭਗਮਾ ਕਰਨ ਜਿਹੜਾ ਹੈ ਅਦਾਲਤਾਂ ਦੇ ਉੱਤੇ ਵੀ ਭਾਰੂ ਹੋ ਰਿਹਾ ਤੇ ਹੁਣ ਅਸੀਂ ਜਦੋਂ ਗੱਲ ਇਹ ਕਰਦੇ ਹਾਂ ਵੀ ਹੁਣ ਵਾਲੇ ਚੀਫ ਮਿਨਿਸਟਰ ਨੇ ਇਹ ਗੱਲ ਕਹਿ ਦਿੱਤੀ ਚੀਫ ਆਪਣੇ ਜਸਟਿਸ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਮੈਨੂੰ ਇਵੇਂ ਲੱਗਦਾ ਕਿ ਇਹ ਮੂਵਮੈਂਟ ਜਿਹੜੀ ਹੈ ਇਵੇਂ ਜਾਰੀ ਰਹਿਣੀ ਹੈ ਔਰ ਇਹਨਾਂ ਦੀ ਗੱਲਬਾਤ ਆਸ ਵਿੱਚ ਕਿਸੇ ਸਿਰੇ ਨਹੀਂ ਲੱਗਣੀ ਅਸਲ ਵਿੱਚ ਬੜੀ ਕਾਹਲੀ ਪਈ ਹੋਈ ਹੈ ਸੁਪਰੀਮ ਕੋਰਟ ਕਿ ਮੈਂ ਫਟਾਫਟ ਇਸ ਮਾਮਲੇ ਦੇ ਵਿੱਚ ਦਖਲ ਦੇਵਾਂ ਕਿਉਂਕਿ ਪਿਛਲੀ ਵਾਰੀ 8 ਤਰੀਕ ਜਿਹੜੀ ਰਹੀ ਲਈ ਗਈ ਹੈ ਸਾਡੇ ਸਾਹਮਣੇ ਹੋਈ ਹੈ ਆਪਣੇ ਗੱਲਬਾਤ ਦੇ ਕਰਨ ਦੇ ਸੰਬੰਧ ਦੇ ਵਿੱਚ ਜੀ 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 ਉਹ ਗੱਲਬਾਤ ਦੇ ਵਿੱਚ ਇਹ ਕਿਹਾ ਗਿਆ ਸੀ ਅਗਲੀ ਗੱਲਬਾਤ ਇਸ ਤਰੀਕ ਨੂੰ ਹੋਏਗੀ ਪਰ ਸੁਪਰੀਮ ਕੋਰਟ ਦੇ ਵਿੱਚ ਜਦੋਂ ਸੁਣਵਾਈ ਹੋ ਰਹੀ ਸੀ ਉਸ ਵੇਲੇ ਲਗਾਤਾਰ ਜਿਹੜੇ ਸੋਲਿਸਿਟਰ ਜਨਰਲ ਨੇ ਉਹ ਕਹਿ ਰਹੇ ਸੀ ਵੀ ਗੱਲਬਾਤ ਹੋ ਰਹੀ ਹੈ ਤੁਸੀਂ ਇਸ ਮਾਮਲੇ ਦੇ ਵਿੱਚ ਹਾਲੇ ਥੋੜਾ ਹੋਰ ਵੇਟ ਕਰੋ ਤੇ ਉਹਨੇ 11 ਤਰੀਕ ਜਿਹੜੀ ਹੈ ਸਾਡੇ ਸਾਹਮਣੇ ਦੇ ਦਿੱਤੀ ਜਾਪਦਾ ਇਹ ਹੈ ਕਿ ਜਿਹੜਾ ਪ੍ਰਭਾਵ ਹੈ ਸਰਕਾਰ ਦਾ ਉਹ ਸੁਪਰੀਮ ਕੋਰਟ ਦੇ ਉੱਤੇ ਹੈ ਸਰਕਾਰ ਤੋਂ ਗੱਲ ਸਾਂਭੀ ਨਹੀਂ ਜਾ ਰਹੀ ਇਸ ਮੂਵਮੈਂਟ ਦੀ ਦੇਖੋ ਲਗਾਤਾਰ ਇਹ ਮੂਵਮੈਂਟ ਅੱਗੇ ਵੱਲ ਵੱਧ ਰਿਹਾ ਅੱਜ ਮੈਂ ਦਿੱਲੀ ਦੇ ਰਸਤੇ ਤੇ ਆਪ ਆ ਰਿਹਾ ਦੇਖ ਰਿਹਾ ਕਿ ਕਿਸਾਨ ਜਿਹੜੇ ਨੇ ਲਗਾਤਾਰ ਸੜਕਾਂ ਦੇ ਉੱਤੇ ਨੇ ਉਦੋਂ ਟਰੈਕਟਰ ਲੈ ਕੇ ਘੁੰਮ ਰਹੇ ਨੇ ਉਹਨਾਂ ਨੇ ਪੂਰੀ ਦਿੱਲੀ ਨੂੰ ਆਪਣੇ ਗੁਲਾਮੇ ਦੇ ਵਿੱਚ ਲਿਆ ਹੋਇਆ ਔਰ ਇੱਕ ਵੱਖਰੀ ਕਿਸਮ ਦਾ ਪ੍ਰਭਾਵ ਪ੍ਰੈਸ਼ਰ ਜਿਹੜਾ ਹੈ ਕੱਲ ਨੂੰ ਜਿਹੜੀ ਗੱਲਬਾਤ ਹੋਣੀ ਹੈ ਉਸ ਦੇ ਉੱਤੇ ਪ੍ਰਭਾਵ ਬਣਾਉਣ ਦਾ ਯਤਨ ਹੋ ਰਿਹਾ ਪਰ ਦੂਜੇ ਪਾਸੇ ਸਰਕਾਰ ਵੱਲੋਂ ਕਿਉਂਕਿ ਜਿੱਦ ਪਗਾਈ ਜਾ ਰਹੀ ਹੈ ਪਰ ਇਸ ਜਿੱਦ ਦੇ ਵਿੱਚ ਵੀ ਇਹ ਗੱਲ ਦੇਖਣ ਨੂੰ ਮਿਲ ਰਹੀ ਹੈ ਵੀ ਅਸਲ ਵਿੱਚ ਸਰਕਾਰ ਅੰਦਰੋਂ ਘਬਰਾਈ ਹੋਈ ਹੈ ਤੇ ਉਹ ਆਪ ਸਿੱਧੀ ਘਬਰਾਹਟ ਵਿੱਚ ਕੋਈ ਫੈਸਲਾ ਨਾ ਲੈ ਕੇ ਸੁਪਰੀਮ ਕੋਰਟ ਦੇ ਰਾਹੀਂ ਕੋਈ ਨਾ ਕੋਈ ਇਸ ਕਿਸਮ ਦਾ ਫਤਵਾ ਜਿਹੜਾ ਚਾਹੁੰਦੀ ਹੈ ਜਿਸ ਦੇ ਨਾਲ ਕਿਸਾਨ ਜਿਹੜੇ ਨੇ ਉਹ ਆਪਣੇ ਘਰਾਂ ਨੂੰ ਵਾਪਸ ਤੁਰ ਜਾਣ ਕਿਉਂਕਿ ਲਗਾਤਾਰ ਠੰਡ ਦੇ ਇਸ ਮੌਸਮ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸਾਨਾਂ ਦਾ ਮੂਵਮੈਂਟ ਜਿਹੜੀ ਹੈ ਲਗਾਤਾਰ ਅੱਗੇ ਵੱਲ ਨੂੰ ਤੁਰ ਰਹੀ ਹੈ ਔਰ ਇਹਨਾਂ ਦੇ ਵਿੱਚ ਵੇਖਣ ਵਾਲੀ ਗੱਲ ਹੈ ਕਿਸਾਨ ਜਥਿਆਂ ਦੇ ਵਿੱਚ ਜਥੇਬੰਦੀਆਂ ਦੇ ਵਿੱਚ ਇਕਜੁੱਟਤਾ ਜਿਹੜੀ ਹੈ ਉਹ ਲਗਾਤਾਰ ਵੇਖਣ ਨੂੰ ਮਿਲ ਰਹੀ ਹੈ ਪਲਾਹੀ ਸਾਹਿਬ ਕਿਤੇ ਨਾ ਕਿਤੇ ਤੁਹਾਨੂੰ ਇਹ ਲੱਗ ਰਿਹਾ ਕਿ ਸਰਕਾਰ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਚਾਹੁੰਦੀਆਂ ਨੇ ਕਿ ਜਿਹੜਾ ਮਸਲਾ ਹੈ ਸਰਕਾਰ ਤੇ ਜਥੇਬੰਦੀਆਂ ਦੇ ਵਿਚਕਾਰ ਜਿਹੜਾ ਹੈ ਉਹਦਾ ਹੱਲ ਲੱਭੇ ਉਹ ਸੁਪਰੀਮ ਕੋਰਟ ਵੱਲ ਜਾਣਾ ਵੀ ਨਹੀਂ ਚਾਹੁੰਦੀਆਂ ਕਿਉਂਕਿ ਸੁਪਰੀਮ ਕੋਰਟ ਜਿੱਦਾਂ ਤੁਸੀਂ ਕਹਿੰਦੇ ਹੋ ਕਿ ਪਹਿਲੇ ਫੈਸਲੇ ਜਿਹੜੇ ਨੇ ਉਹ ਕੁਝ ਇੱਦਾਂ ਦੇ ਸੀਗੇ ਉਹਨਾਂ ਦਾ ਵਿਸ਼ਵਾਸ ਜਿਹੜਾ ਹੈ ਹੁਣ ਸੁਪਰੀਮ ਕੋਰਟ ਤੇ ਹੈ ਨਹੀਂ ਤੁਹਾਨੂੰ ਲੱਗਦਾ ਇੱਦਾਂ ਦਾ ਕੁਛ ਹੈ ਖੈਰ ਜੀ ਅਸਲ ਵਿੱਚ ਜਥੇਬੰਦੀਆਂ ਵੀ ਚਾਹੁੰਦੀਆਂ ਨੇ ਇਹ ਕਿ ਸਾਡਾ ਫੈਸਲਾ ਜਿਹੜਾ ਹੈ ਉਹ ਸਰਕਾਰ ਦੇ ਨਾਲ ਸਿੱਧਾ ਹੋਵੇ ਕਿਉਂਕਿ ਉਹ ਆਪਣੇ ਤਿੰਨੇ ਕਾਨੂੰਨ ਰੱਦ ਕਰਨ ਦੀ ਗੱਲ ਕਰਦੀਆਂ ਨੇ ਪਰ ਪਿਛਲੀ ਵਾਰੀ ਵੀ ਜਦੋਂ ਸੁਪਰੀਮ ਕੋਰਟ ਦੇ ਵਿੱਚ ਗੱਲ ਹੋਈ ਤੇ ਉਹਨਾਂ ਨੇ ਇੱਕ ਵੱਖਰੀ ਕਮੇਟੀ ਬਣਾਉਣ ਦੀ ਹੀ ਗੱਲ ਕੀਤੀ ਹੈ ਜਾਣੀ ਲਟਕਾਅ ਵਾਲੀ ਸਥਿਤੀ ਦੇ ਵਿੱਚ ਇਹ ਸਾਰੇ ਕੁਝ ਨੂੰ ਪਾਉਣ ਦਾ ਉਹਨਾਂ ਦਾ ਯਤਨ ਹੋਏਗਾ ਤੋ ਜਥੇਬੰਦੀਆਂ ਵੀ ਇਹ ਚਾਹੁੰਦੀਆਂ ਨੇ ਵੀ ਕਿਸੇ ਨਾ ਕਿਸੇ ਢੰਗ ਦੇ ਨਾਲ ਸਰਕਾਰ ਦੇ ਨਾਲ ਹੀ ਸਾਡੀ ਗੱਲ ਨਿਬੜ ਜਾਵੇ ਤੇ ਸਾਨੂੰ ਸੁਪਰੀਮ ਕੋਰਟ ਵਾਲੇ ਰਾਹ ਤੇ ਨਾ ਪੈਣਾ ਪਵੇ ਉਹਦਾ ਕਾਰਨ ਇਹ ਵੀ ਹੋਏਗਾ ਕਿ ਜੇ ਸੁਪਰੀਮ ਕੋਰਟ ਕੋਈ ਡਾਇਰੈਕਟਿਵ ਦਿੰਦੀ ਹੈ ਉਹ ਗੱਲ ਜਿਹੜੀ ਹੈ ਉਹ ਕਿਸਾਨਾਂ ਨੂੰ ਉਹ ਸਰਕਾਰ ਨੂੰ ਮੰਨਣ ਯੋਗ ਹੋਏਗੀ ਔਰ ਸਰਕਾਰ ਕੋਲ ਵੀ ਇੱਕ ਹਥਿਆਰ ਹੋ ਜਾਏਗਾ ਕਿ ਭਾਈ ਦੇਖੋ ਤੁਸੀਂ ਤਾਂ ਸਾਡੀ ਗੱਲ ਵੀ ਨਹੀਂ ਮੰਨਦੇ ਉਹਨਾਂ ਲੋਕਾਂ ਦੀ ਵੀ ਗੱਲ ਨਹੀਂ ਮੰਨਦੇ ਜਿਹੜੇ ਇਹ ਕਹਿੰਦੇ ਨੇ ਵੀ ਕਾਨੂੰਨ ਠੀਕ ਨੇ ਤੇ ਤੁਸੀਂ ਸੁਪਰੀਮ ਕੋਰਟ ਦੀ ਵੀ ਗੱਲ ਨਹੀਂ ਮੰਨਦੇ ਤੋ ਇਸ ਮਾਮਲੇ ਤੇ ਬੜਾ ਅਜੀਬ ਕਿਸਮ ਦੀ ਕੜਿੱਕੀ ਦੇ ਵਿੱਚ ਸਾਰਾ ਕੁਝ ਫਸਿਆ ਵਾ ਸਰਕਾਰ ਵੀ ਕਿਸੇ ਨਾ ਕਿਸੇ ਢੰਗ ਨਾਲ ਸੁਪਰੀਮ ਕੋਰਟ ਦੇ ਰਾਹੀਂ ਨਿਕਲਣਾ ਚਾਹੁੰਦੀ ਆ ਪਰ ਕਿਸਾਨ ਚਾਹੁੰਦੇ ਨੇ ਕਿ ਅਸੀਂ ਸਰਕਾਰ ਦੇ ਨਾਲ ਹੀ ਸਾਰੀ ਗੱਲ ਨੂੰ ਜਿੱਠੀਏ ਵਾਕਈ ਗੱਲਬਾਤ ਇਹ ਹੈ ਕਿ ਸੁਪਰੀਮ ਕੋਰਟ ਦੇ ਉੱਤੇ ਸਰਕਾਰ ਜਿਹੜੀ ਹੈ ਉਹ ਪੈਂਤਰਾ ਖੇਡਣਾ ਚਾਹੁੰਦੀ ਹੈ ਤੁਸੀਂ ਕਹਿ ਰਹੇ ਹੋ ਕਿ ਟਰੈਕਟਰ ਰੈਲੀ ਹੈ ਤੀਸਰੀ ਵੱਡੀ ਗੱਲ ਮੈਂ ਇਹੀ ਕਰ ਰਿਹਾ ਕਿ ਟਰੈਕਟਰ ਰੈਲੀ ਜਿਹੜੀ ਹੈ ਉਹ ਕਿਵੇਂ ਚੱਲ ਰਹੀ ਹੈ ਕਿਉਂਕਿ 26 ਜਨਵਰੀ ਜਿਹੜੀ ਹੈ ਇੱਕ ਬਹੁਤ ਵੱਡਾ ਦਿਨ ਹੈ ਇਹ ਇਸ ਦਿਨ ਵੀ ਉਹ ਕਹਿੰਦੇ ਨੇ ਕਿ ਅਸੀਂ ਪਰੇਡ ਕੱਢਣਾ ਹੈ ਮਾਰਚ ਕੱਢਣਾ ਹੈ ਟਰੈਕਟਰ ਮਾਰਚ ਹੋਊਗਾ ਇਹਨੂੰ ਕਿਵੇਂ ਦੇਖਦੇ ਹੋ ਦੇਖੋ ਖੈਰ ਹੈ ਜੀ ਇੱਕ ਗੱਲ ਬੜੀ ਵੱਡੀ ਹੈ ਜੇ ਸੱਚੀ ਮੁੱਚੀ ਜੇ ਮਾਰਚ ਦੀ ਗੱਲ ਜਿਹੜੀ ਹੈ ਸੱਚੀ ਮੁੱਚੀ ਹੋ ਜਾਂਦੀ ਹੈ ਤੇ ਇਹ ਬਹੁਤ ਵੱਡਾ ਇੱਕ ਅੰਦੋਲਨ ਦੀ ਸਫਲਤਾ ਹੋਏਗੀ ਪਰ ਸਰਕਾਰ ਚਾਹੇਗੀ ਕਿ ਅਸੀਂ ਕਿਸੇ ਵੀ ਢੰਗ ਦੇ ਨਾਲ ਇਸ
ਜਿਹੜਾ ਮਾਰਚ ਹੋਣਾ ਹੈ ਉਸ ਨੂੰ ਸਿਰੇ ਨਾਲ ਲਾਉਣ ਦੇਈਏ, ਕਿਉਂਕਿ ਜੇ ਇਹ ਗੱਲ ਇਸ ਢੰਗ ਦੇ ਨਾਲ ਸਿਰੇ ਲੱਗ ਜਾਂਦੀ ਹੈ ਤੇ ਇਹ ਸਹੀ ਮਹੀਨਿਆਂ ਦੇ ਵਿੱਚ ਕਿਸਾਨਾਂ ਦੀ ਜਿੱਤ ਗਿਣੀ ਜਾਏਗੀ। ਕਿਉਂਕਿ ਦੇਖੋ ਤੁਸੀਂ ਪੂਰੇ ਵਰਲਡ ਲੈਵਲ ਦੇ ਉੱਤੇ ਇਹ ਸਾਰਾ ਕੁਝ ਦਿਖਾਇਆ ਜਾ ਰਿਹਾ ਹੁੰਦਾ, ਵਰਲਡ ਲੈਵਲ ਦੇ ਉੱਤੇ ਇਹ ਸਾਰੀ ਕੁਝ ਸਾਡੇ ਸਾਹਮਣੇ ਹੁੰਦਾ, ਔਰ ਉਸ ਹਾਲਤ ਦੇ ਵਿੱਚ ਜੋ ਕੁਝ 26 ਜਨਵਰੀ ਨੂੰ ਦੇਸ਼ ਪੱਧਰ ਤੇ ਰਾਸ਼ਟਰੀ ਪੱਧਰ ਤੇ ਦਿਖਾਇਆ ਜਾਂਦਾ ਉਹਦਾ ਸਾਰੇ ਦਾ ਪਹਿਲਾਂ ਮੁਲਾਂਕਣ ਹੁੰਦਾ, ਉਹਨਾਂ ਚਾਕੀਆਂ ਨੂੰ ਪੇਸ਼ ਕਰਨ ਲਈ ਢੰਗ ਤਰੀਕਾ ਵਰਤਿਆ ਜਾਂਦਾ। ਥਾਂ ਜਥੇਬੰਦੀਆਂ ਇਹ ਗੱਲ ਕਹਿੰਦੀਆਂ ਨੇ ਵੀ ਭਾਈ ਸਾਨੂੰ ਇਜਾਜ਼ਤ ਲੈਣ ਦੀ ਲੋੜ ਨਹੀਂ, ਅਸੀਂ ਕਿਸਾਨਾਂ ਦੇ ਤੌਰ ਤੇ ਉਸ ਪਰੇਡ ਦੇ ਵਿੱਚ ਸ਼ਾਮਿਲ ਹੋਣਾ ਹੈ ਤੇ ਇਹ ਸਾਡਾ ਵਿਧਾਨਿਕ ਤੌਰ ਤੇ ਹੱਕ ਬਣਦਾ ਹੈ ਕਿ ਅਸੀਂ ਉੱਥੇ ਪੇਸ਼ ਮਤਲਬ ਉਹਦੇ ਵਿੱਚ ਸ਼ਾਮਿਲ ਹੋ ਸਕੀਏ ਤੇ ਅਸੀਂ ਇਸ ਦੇਸ਼ ਦਾ ਹਿੱਸਾ ਹਾਂ। ਅਸਲ ਵਿੱਚ ਪ੍ਰਭਾਵ ਇਹ ਦੇਣ ਵਾਲੀ ਗੱਲ ਹੈ ਕਿ ਸਰਕਾਰ ਨੂੰ ਇਸ ਗੱਲ ਤੱਕ ਪ੍ਰੈਸ਼ਰਾਈਜ਼ ਕਰ ਦਿੱਤਾ ਜਾਏ ਕਿ ਉਹ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮੰਨੇ, ਤੇ ਕਿਸਾਨਾਂ ਦੀ ਇੱਕੋ ਇੱਕ ਮੰਗ ਹੈ ਜਿਹੜੀ ਕਿ ਜਿਸ ਤੋਂ ਘੱਟ ਉਹਨਾਂ ਨੂੰ ਕੁਝ ਵੀ ਪ੍ਰਵਾਨ ਨਹੀਂ ਹੈ, ਉਹ ਹੈ ਕਿ ਇਹ ਤਿੰਨੇ ਕਾਨੂੰਨ ਜਿਹੜੇ ਨੇ ਵਾਪਸ ਕਰਤੇ ਜਾਣ ਔਰ MSP ਜਿਹੜੀ ਹੈ ਉਸ ਨੂੰ ਲਾਗੂ ਕਰਕੇ ਉਸਦੀ ਕਾਨੂੰਨੀ ਵੈਧਤਾ ਜਿਹੜੀ ਹੈ ਉਹ ਬਣਾ ਦਿੱਤੀ ਜਾਏ। ਅੱਛਾ ਚਲੋ ਇਹ ਤਾਂ ਤਿੰਨ ਗੱਲਾਂ ਸੀਗੀਆਂ ਕਿ ਇਹ ਹੋ ਸਕਦੀਆਂ ਨੇ। ਤੁਸੀਂ ਦੇਖੋ ਆਪਾਂ ਜਦੋਂ ਗੱਲ ਕਰ ਰਹੇ ਹਾਂ ਟਰੈਕਟਰ ਪਰੇਡ ਦੀ, 26 ਜਨਵਰੀ ਨੂੰ ਇਹ ਸਭ ਕਹਿ ਰਹੇ ਨੇ ਕਿਸਾਨ ਜਥੇਬੰਦੀਆਂ ਦਾ ਇਹ ਕਹਿਣਾ ਹੈ ਕਿ ਉਹ ਦਿੱਲੀ ਵੱਲ ਕੂਚ ਕਰਨਗੇ ਆ, ਤੇ ਤੁਹਾਨੂੰ ਲੱਗਦਾ ਹੈ ਕਿ ਕਲੈਸ਼ ਹੋ ਸਕਦਾ ਹੈ ਗਵਰਨਮੈਂਟ ਵਿਚਕਾਰ ਤੇ ਕਿਸਾਨ ਜਥੇਬੰਦੀਆਂ ਵਿਚਕਾਰ? ਦੇਖੋ ਖਹਿਰਾ ਜੀ, ਕਲੈਸ਼ ਹੋਣ ਦੀ ਸੰਭਾਵਨਾ ਤਾਂ ਹੋ ਸਕਦੀ ਹੈ, ਕਲੈਸ਼ ਹੋਣ ਦੀ ਸੰਭਾਵਨਾ ਹੋ ਸਕਦੀ ਹੈ, ਪਰ ਜਥੇਬੰਦੀਆਂ ਨੇ ਪਹਿਲਾਂ ਤੋਂ ਹੀ ਇਸ ਮੂਵਮੈਂਟ ਨੂੰ ਪੂਰੀ ਤਰ੍ਹਾਂ ਸ਼ਾਂਤਮਈ ਰੱਖਿਆ। ਜਿਸ ਵੇਲੇ ਉਹ ਆਪਣੇ ਟਰੈਕਟਰ ਮਾਰਚ ਕੱਢਣ ਲਈ ਅੱਗੋਂ ਜਾਣਗੇ ਤੇ ਦਿੱਲੀ ਦੀ ਪੁਲਿਸ ਜਾਂ ਕੋਈ ਵੀ ਹੋਰ ਜਿਹੜੇ ਵੀ ਸੁਰੱਖਿਆ ਬਲ ਹੋਣਗੇ ਉਹ ਕਿਸਾਨਾਂ ਨੂੰ ਰੋਕਣਗੇ। ਉਸ ਹਾਲ ਦੇ ਵਿੱਚ ਜੇ ਉਹ ਰੁਕ ਜਾਂਦੇ ਨੇ, ਮੇਰਾ ਖਿਆਲ ਵਿੱਚ ਉਹਨਾਂ ਨੂੰ ਰੁਕਣਾ ਪਏਗਾ, ਪਰ ਇਸ ਦੇ ਉੱਤੇ ਵੀ ਬਹੁਤ ਵੱਡਾ ਪ੍ਰਚਾਰ ਜਿਹੜਾ ਹੈ ਇੰਟਰਨੈਸ਼ਨਲ ਲੈਵਲ ਤੇ ਹੋ ਜਾਏਗਾ। ਉਹ ਦੇ ਮੱਥੇ ਦੇ ਉੱਤੇ ਇੱਕ ਹੋਰ ਵੱਡਾ ਕਲੰਕ ਲੱਗੇਗਾ ਕਿ ਉਹ ਇੱਕ ਡਿਕਟੇਟਰ ਹੈ, ਉਹ ਲੋਕਾਂ ਦੀ ਗੱਲ ਨਹੀਂ ਸੁਣਦਾ, ਉਹ ਆਪਣੇ ਰਾਸ਼ਟਰੀ ਦਿਨ ਦੇ ਉੱਤੇ ਵੀ ਸੰਵਿਧਾਨਿਕ ਤੌਰ ਤੇ ਇਕੱਠੇ ਹੋਏ ਕਿਸਾਨਾਂ ਨੂੰ ਉਹਨਾਂ ਦੇ ਪੱਲੇ ਉਹਨਾਂ ਨੂੰ ਆਪਣੇ ਪੱਲੇ ਬੰਨਣ ਨੂੰ ਤਿਆਰ ਨਹੀਂ। ਇਸ ਵੇਲੇ ਸਥਿਤੀ ਇਹ ਬਣਦੀ ਜਾ ਰਹੀ ਆ ਕਿ ਕਿਸਾਨ ਆਪਣੀ ਗੱਲ ਲਈ ਅੱਗੇ ਲਗਾਤਾਰ ਆ ਰਹੇ ਨੇ ਔਰ ਸਰਕਾਰ ਜਿਹੜੀ ਹੈ ਉਹਨਾਂ ਨੂੰ ਟਿੱਲ ਮੁੜ ਤੇ ਰੁਪਈਏ ਦੇ ਨਾਲ ਅੱਗੋਂ ਪਿੱਛੇ ਸੁੱਟ ਰਹੀ ਆ। ਦੇਖੋ ਕੱਲ ਨੂੰ ਫੇਰ ਮੀਟਿੰਗ ਹੋਣੀ ਹੈ, ਉਹ ਸਾਨੂੰ ਪਹਿਲਾਂ ਹੀ ਲੱਗਦਾ ਜਿਵੇਂ ਘਰ ਦੇ ਭਾਗ ਜਿਹੜੇ ਨੇ ਉਹ ਡੇਰੀ ਤੋਂ ਪਤਾ ਲੱਗ ਜਾਂਦੇ ਨੇ, ਸਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਜਿਆਣੀ ਦੇ ਨਾਲ ਤੇ ਗਰੇਵਾਲ ਦੇ ਨਾਲ ਔਰ ਭਾਜਪਾ ਦੇ ਲੀਡਰਾਂ ਦੇ ਨਾਲ, ਜਿਵੇਂ ਮੋਦੀ ਸਾਹਿਬ ਨੇ ਆਪਣੇ ਮੰਤਰੀਆਂ ਨੂੰ ਲੈ ਕੇ ਕੀਤੀ ਆ ਤੇ ਸਪਸ਼ਟ ਇਹੀ ਗੱਲ ਕਰ ਦਿੱਤੀ ਵੀ ਅਸੀਂ ਇਹ ਕਾਨੂੰਨ ਜਿਹੜੇ ਨੇ ਇਸੇ ਢੰਗ ਦੇ ਨਾਲ ਲਾਗੂ ਕਰਨੇ ਨੇ, ਅਸੀਂ ਇਹਦੇ ਵਿੱਚ ਅਮੈਂਡਮੈਂਟ ਤਾਂ ਕੁਝ ਕਰ ਸਕਦੇ ਹਾਂ ਪਰ ਅਸੀਂ ਇਹਨਾਂ ਕਾਨੂੰਨਾਂ ਨੂੰ ਰੱਦ ਨਹੀਂ ਕਰਨਾ। ਪਰ ਕਿਸਾਨ ਜਿਹੜੇ ਨੇ ਆਪਣੀ ਗੱਲ ਤੇ ਬਜਦ ਨੇ, ਅੱਜ ਉਹਨਾਂ ਨੇ ਆਪਣੀ ਪੂਰੀ ਤਾਕਤ ਜਿਹੜੀ ਹੈ ਉਹ ਬਾਰਡਰਾਂ ਦੇ ਉੱਤੇ ਦਿਖਾ ਦਿੱਤੀ ਹੈ, ਇਸ ਢੰਗ ਦੇ ਨਾਲ ਦਿਖਾ ਦਿੱਤੀ ਹੈ ਕਿ ਸੱਚੀ ਮੁੱਚੀ ਕਿਸਾਨ ਜਿਹੜੇ ਨੇ ਪੂਰੀ ਤਰ੍ਹਾਂ ਸੰਗਠਿਤ ਨੇ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਕ ਵੱਖਰੀ ਕਿਸਮ ਦੀ ਮੁਹਿੰਮ ਚਲਾ ਰਹੀਆਂ ਨੇ। ਇਸ ਤੋਂ ਵੀ ਅਗਲੀ ਗੱਲ ਇਹ ਆ ਕਿ ਲੋਕਾਂ ਨੂੰ ਸਚੇਤ ਕਰਕੇ ਆਪਣੇ ਨਾਲ ਲੈ ਕੇ ਤੁਰ ਰਹੀਆਂ ਨੇ ਔਰ ਇਸ ਢੰਗ ਦੇ ਨਾਲ ਤੁਰ ਰਹੀਆਂ ਨੇ ਕਿ ਭਾਈ ਇਹ ਤੁਹਾਡੀ ਜੀਣ ਤੇ ਮੌਤ ਦਾ ਸਵਾਲ ਹੈ, ਇਹ ਤੁਹਾਡੇ ਖੂਨ ਨੂੰ ਖਤਰੇ ਵਾਲੀ ਗੱਲ ਹੈ, ਇਹ ਤੁਹਾਡੀ ਜ਼ਮੀਨ ਹਥਿਆਉਣ ਦਾ ਕਾਰਜ ਹੈ। ਭਾਵੇਂ ਕਿ ਹਾਈ ਕੋਰਟ ਦੇ ਵਿੱਚ ਅਡਾਨੀਆਂ ਅਵਾਨੀਆਂ ਨੇ ਪੂਰੇ ਅੜਿੰਗ ਕੇ ਕਹਿ ਦਿੱਤਾ ਵੀ ਭਾਈ ਆਪਣੀ ਰਿੱਟ ਦੇ ਵਿੱਚ, ਜਦੋਂ ਕਿ ਉਹਨਾਂ ਦੇ ਉੱਤੇ ਰਿਲਾਇੰਸ ਵਾਲਿਆਂ ਦੇ ਉੱਤੇ ਲਗਾਤਾਰ ਪੰਜਾਬ ਦੇ ਵਿੱਚ ਮਸਲੇ ਖੜੇ ਹੋ ਰਹੇ ਨੇ, ਉਹਦੇ ਰਿਲਾਇੰਸ ਬੰਦ ਹੋ ਰਹੇ ਨੇ, ਉਹਨਾਂ ਨੇ ਬਿਆਨ ਦੇ ਆਪਣੇ ਸਟੇਟਮੈਂਟ ਦੇ ਵਿੱਚ ਲਿਖ ਦਿੱਤਾ ਵੀ ਸਾਡਾ ਅਸੀਂ ਕਾਰਪੋਰੇਟ ਖੇਤੀ ਕਰਨ ਲਈ ਬਿਲਕੁਲ ਤਿਆਰ ਨਹੀਂ, ਅਸੀਂ ਇਸ ਕਿਸਮ ਦੀ ਕੋਈ ਪ੍ਰਪੋਜ਼ਲ ਨਹੀਂ ਦਿੱਤੀ। ਪਰ ਉਹ ਇਹ ਗੱਲ ਭੁੱਲੀ ਜਾਂਦੇ ਨੇ ਕਿ ਭਾਈ ਤੁਸੀਂ ਪ੍ਰਪੋਜ਼ਲ ਇਹ ਗੱਲ ਦੀ ਨਹੀਂ ਦਿੱਤੀ, ਤੁਸੀਂ ਨਾ ਦਿੱਤੀ, ਹੋਰ ਕਿਸੇ ਕੰਪਨੀ ਨੇ ਦਿੱਤੀ ਹੋਏਗੀ। ਦੂਜੇ ਪਾਸੇ ਬਹੁਤ ਵੱਡੇ ਵੱਡੇ ਜਿਹੜੇ ਸਟੋਰ ਬਣਾਏ ਗਏ ਨੇ ਜਿਹਦੇ ਵਿੱਚ ਬਹੁਤ ਸਾਰਾ ਸਮਾਨ ਕਿਸਾਨਾਂ ਦਾ ਉਹਨਾਂ ਦੀ ਫਸਲ ਦਾ ਰੱਖਿਆ ਜਾਣਾ ਹੈ, ਉਸ ਦੇ ਉੱਤੇ ਤੁਹਾਨੂੰ 20 ਰੁਪਈਏ ਕੁਇੰਟਲ ਦੇਖ ਭਾਲ ਕਰਨ ਲਈ ਦਿੱਤੇ ਜਾਣੇ ਨੇ ਔਰ 30 ਸਾਲ ਦਾ ਕੰਟਰੈਕਟ ਜਿਹੜਾ ਹੈ ਇਸ ਮਾਮਲੇ ਤੇ ਕੀਤਾ ਜਾਣ ਵਾਲਾ ਹੈ। ਇਹ ਆਪਣੇ ਆਪ ਦੇ ਵਿੱਚ ਹੀ ਸਰਕਾਰ ਦੀ ਜੋ ਸਰਕਾਰ ਦਾ ਜੋ ਮਨ ਵਿੱਚ ਹੈ ਕਿ ਉਹ ਖੇਤੀ ਨੂੰ ਕਿਸ ਖੇਤਰ ਵੱਲ ਔਰ ਕਿਸ ਢੰਗ ਦੇ ਨਾਲ ਲੈ ਜਾਣ ਵਾਲੀ ਹੈ,
ਤੇ ਕਿਵੇਂ ਉਹ ਕਿਸਾਨਾਂ ਦੇ ਨਾਲ ਇਹ ਗੱਲ ਕਹਿ ਕੇ ਵੀ ਅਸੀਂ 2022 ਦੇ ਵਿੱਚ ਉਹਨਾਂ ਦੀ ਆਮਦਨ ਦੁੱਗਣੀ ਕਰ ਦੇਣੀ ਹੈ। ਅਸਲ ਵਿੱਚ ਉਹਨਾਂ ਦੀ ਚਾਲ ਹੀ ਇਹ ਸੀ ਕਿ ਉਹ ਉਹਨਾਂ ਦੀ ਜ਼ਮੀਨ ਹਥਿਆ ਕੇ ਕੰਟਰੈਕਟ ਫਾਰਮਿੰਗ ਲਾਗੂ ਕਰਕੇ, ਉਸ ਕੰਟਰੈਕਟ ਫਾਰਮਿੰਗ ਦੇ ਰਾਹੀਂ ਸਟੋਰਾਂ ਦੇ ਵਿੱਚ ਅਨਾਜ ਇਕੱਠਾ ਕਰਕੇ ਇਹ ਅਡਾਨੀਆਂ ਅਵਾਨੀਆਂ ਦੀ ਜਿਹੜੀ ਨੂੰ ਆਪਣੀ ਜਿਹੜੀ ਗੱਲ ਹੈ ਉਹਨਾਂ ਦੇ ਨਾਲ ਸਾਂਝ ਪਿਆਲੀ ਜਿਹੜੀ ਹੈ ਉਹਨੂੰ ਪਵਾਉਣਾ ਚਾਹੁੰਦੀ ਹੈ। ਵਾਕਈ ਬਹੁਤ ਸ਼ੁਕਰੀਆ ਤੁਹਾਡਾ ਭਲਾਈ ਸਾਹਿਬ, ਕਿਉਂਕਿ ਇਹ ਇਹ ਮੁੱਦੇ ਜਿਹੜੇ ਨੇ ਇਹ ਲਗਾਤਾਰ ਜਿਹੜੀ ਆਮ ਆਵਾਮ ਹੈ ਉਹਦੇ ਸਾਹਮਣੇ ਆਉਣ ਦੀ ਬਹੁਤ ਲੋੜ ਹੈ, ਸਮੇਂ ਦੀ ਮੰਗ ਹੈ। ਤੁਸੀਂ ਹਰ ਵਾਰ ਆਉਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ। ਬਹੁਤ ਮਿਹਰਬਾਨੀ ਖਹਿਰਾ ਜੀ, ਸ਼ੁਕਰੀਆ। ਇਹ ਸੀ ਸੀਨੀਅਰ ਪੱਤਰਕਾਰ ਗੁਰਮੀਤ ਪਲਾਹੀ। ਉਹਨਾਂ ਨੇ ਕਿਹਾ ਹੈ ਕਿ ਇੰਗਲੈਂਡ ਦੇ ਪ੍ਰਧਾਨ ਮੰਤਰੀ ਬੋਰਿਸ ਜੌਨਸਨ ਦਾ ਦੌਰਾ ਭਾਵੇਂ ਕੋਰੋਨਾ ਕਰਕੇ ਰੱਦ ਹੋਇਆ ਹੋਵੇ, ਪਰ ਦੂਸਰਾ ਸਵਾਲ ਕਿ ਸੁਪਰੀਮ ਕੋਰਟ ਲਗਾਤਾਰ ਕਹਿ ਰਿਹਾ ਹੈ ਕਿ ਸਿੱਟਾ ਕੋਈ ਨਹੀਂ ਨਿਕਲ ਰਿਹਾ ਗੱਲਬਾਤ ਦੇ ਵਿੱਚੋਂ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਚਾਹੁੰਦੇ ਨੇ ਕਿ ਉਹਨਾਂ ਦਾ ਜਿਹੜਾ ਹੱਲ ਹੈ ਉਹ ਕੇਂਦਰ ਸਰਕਾਰ ਦੇ ਨਾਲ ਹੀ ਹੋਵੇ, ਕਿਉਂਕਿ ਉਹ ਕਾਨੂੰਨ ਰੱਦ ਕਰਾਉਣਾ ਚਾਹੁੰਦੇ ਨੇ, MSP ਨੂੰ ਕਾਨੂੰਨੀ ਬਣਾਉਣਾ ਚਾਹੁੰਦੇ ਨੇ, ਔਰ MSP 'ਤੇ ਕਾਨੂੰਨ ਬਣਾ ਕੇ ਖਰੀਦ ਵੀ ਜਿਹੜੀ ਹੈ ਉਹਨੂੰ ਵੀ ਯਕੀਨੀ ਬਣਾਉਣ ਦੀ ਗੱਲ ਕਰ ਰਹੇ ਨੇ। ਇਸ ਕਰਕੇ ਉਹ ਸੁਪਰੀਮ ਕੋਰਟ ਦਾ ਜਿਹੜਾ ਹੈ ਸਹਾਰਾ ਨਹੀਂ ਲੈਣਾ ਚਾਹੁੰਦੇ। ਦੂਸਰੇ ਬੰਨੇ ਕਹਾਂ ਕਿ ਸੁਪਰੀਮ ਕੋਰਟ ਦੇ ਉੱਤੇ ਜਿਹੜਾ ਭਰੋਸਾ ਹੈ ਕਿਸਾਨ ਜਥੇਬੰਦੀਆਂ ਦਾ ਉਹ ਡਗਮਗਾ ਰਿਹਾ ਹੈ। ਅਤੇ ਤੀਸਰਾ, ਟਰੈਕਟਰ ਰੈਲੀ ਜਿਹੜੀ ਹੈ ਉਹ ਇੱਕ ਤਰੀਕੇ ਦੇ ਨਾਲ ਬੜੀ ਅਹਿਮ ਰੈਲੀ ਹੈ। ਸੋ ਜੇ ਤੁਸੀਂ ਵੀ ਕਿਤੇ ਨਾ ਕਿਤੇ ਪੰਜਾਬ ਦੇ ਕਿਸੇ ਕੋਨੇ ਵਿੱਚ ਬੈਠੇ ਹੋ, ਚਾਹੇ ਅਮਰੀਕਾ ਤੋਂ ਤੁਹਾਡੀਆਂ ਤਾਰਾਂ ਪੰਜਾਬ ਦੇ ਨਾਲ ਜੁੜੀਆਂ ਨੇ, ਤੁਸੀਂ ਵੀ ਆਪਣਾ ਟਰੈਕਟਰ ਜਿਹੜਾ ਹੈ ਸ਼ਿੰਗਾਰ ਸਕਦੇ ਹੋ ਅਤੇ ਦਿੱਲੀ ਵੱਲ ਕੂਚ ਕਰ ਸਕਦੇ ਹੋ, ਕਿਉਂਕਿ ਇਹ ਪ੍ਰਤੀਕਾਤਮਕ ਰੈਲੀ ਜਿਹੜੀ ਹੈ ਇੱਕ ਤਰੀਕੇ ਦੇ ਨਾਲ ਬਹੁਤ ਵੱਡੀ ਜਿੱਤ ਹੋਏਗੀ ਜੇਕਰ ਅਸੀਂ ਪੂਰੇ ਜਿਹੜੇ ਨੇ ਨਿਯਮਬੰਦ ਹੋ ਕੇ ਇਕੱਠੇ ਹੋ ਕੇ ਦਿੱਲੀ ਵੱਲ ਕੂਚ ਕਰੀਏ। ਮੈਂ ਹਰ ਮੁੱਦੇ ਨੂੰ ਲੈ ਕੇ ਆਉਂਦਾ ਰਹਾਂਗਾ ਤੁਹਾਡੇ ਸਾਹਮਣੇ। ਦੇਖਦੇ ਰਹੋ ਪੰਜਾਬ ਮੇਲ, USA TV। ਧੰਨਵਾਦ।